ਹੈਲੋ ਦੋਸਤੋ, ਸਾਡੇ YouTube ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸਿੱਖਾਂਗੇ ਕਿ ਜੈਂਗੋ ਵਿੱਚ ਫੋਮ ਕਿੱਦਾਂ ਇਨਕਲੂਡ ਕਰੀਦੇ ਹੈ ਅਤੇ ਫੋਮ ਦੀ ਵਰਕਿੰਗ ਕਿੱਦਾਂ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀ ਐਪ ਕ੍ਰੀਏਟ ਕੀਤੀ ਹੈ ਉਸ ਦੇ ਵਿੱਚ ਇੱਕ ਨਵੀਂ ਫੋਮ ਦੀ ਫਾਈਲ ਬਣਾਵਾਂਗੇ। ਪਾਈਥਨ ਫਾਈਲ form.py ਬਸ ਆਪਾਂ ਕੋਈ HTML ਫੋਮ ਇੱਥੋਂ ਟੈਂਪਲੇਟ ਦੇ ਅੰਦਰ HTML ਫੋਮ ਰੈਂਡਰ ਕਰਾਉਣਾ ਹੈ। ਜਿਵੇਂ ਕਿ ਇਹ ਫੋਮ ਹੈ, ਅਗਰ ਆਪਾਂ ਇਸ ਫੋਮ ਨੂੰ ਜੈਂਗੋ ਦੇ ਥਰੂ ਕ੍ਰੀਏਟ ਕਰਨਾ ਹੈ ਤੇ ਉਹ ਆਪਾਂ ਕਿੱਦਾਂ ਕਰਾਂਗੇ। ਆਪਾਂ form.py ਵਿੱਚ ਕੋਈ ਵੀ ਕਲਾਸ ਲੈ ਸਕਦੇ ਹਾਂ, ਜਿੱਦਾਂ ਕਿ ਨੇਮ ਫੋਮ। ਨੇਮ ਫੋਮ ਇਸ ਨੂੰ ਆਪਾਂ ਉਸ ਤੋਂ ਬਾਅਦ ਆਪਣੇ ਜਿਹੜਾ ਵਿਊ ਵਿੱਚ ਮੈਥਡ ਹੈ ਉਹਦੇ ਵਿੱਚ ਕੋਲ ਕਰਾਂਗੇ। ਨੇਮ ਫੋਮ ਉਸ ਨੂੰ ਆਪਾਂ ਪਾਸ ਕਰਨ ਲਈ ਇੱਥੇ ਡਿਕਸ਼ਨਰੀ ਕੋਲ ਕਰ ਸਕਦੇ ਹਾਂ। ਫੋਮ ਜੋ ਵੀ ਆਪਣਾ ਆਬਜੈਕਟ ਦਾ ਨਾਮ ਲਿਆ ਹੋਏਗਾ। ਉਸ ਤੋਂ ਬਾਅਦ ਆਪਾਂ ਇਸ ਨੂੰ ਡਬਲ ਕਰਲੀ ਬ੍ਰੇਸਿਸ 'ਚ ਡੋਟ ਐਜ਼, ਅਗਰ ਆਪਾਂ ਪੀ ਟੈਗ ਵਿੱਚ ਕਰਨਾ ਚਾਹੁੰਦੇ ਤਾਂ ਐਜ਼ ਪੀ ਕਰ ਦਾਂਗੇ। ਇਹਨੂੰ ਆਪਾਂ ਇੱਥੇ ਲੋਕਸ ਦੇ ਨਾਲ ਪਾਸ ਕਰ ਦੇਵਾਂਗੇ, ਜਿਸ ਦੇ ਨਾਲ ਕਿ ਆਪਣੀ ਇਹ ਫੀਲਡ ਇੱਥੇ ਆ ਚੁੱਕੀ ਹੈ। ਅਗਰ ਆਪਾਂ ਇਸ ਨੂੰ ਰਿਕਵਾਇਰਡ ਕਰਨਾ ਹੈ ਇੱਥੇ ਆਪਾਂ ਇਸ ਦੀ ਲੈਂਥ, ਲੇਬਲ ਔਰ ਕਲਾਸ ਵੀ ਐਡ ਕਰ ਸਕਦੇ ਹਾਂ। ਔਰ ਇਸ ਨੂੰ ਅਗਰ ਰਿਕਵਾਇਰਡ ਕਰਨਾ ਹੈ ਤਾਂ ਉਹ ਵੀ ਆਪਾਂ ਇਹਦੇ ਵਿੱਚ ਹੀ ਇੱਥੇ ਡਿਫਾਈਨ ਕਰ ਸਕਦੇ ਹਾਂ। अगर आप मल्टीपल करना है तो आप मल्टीपल भी कर सकते हैं। मल्टीपल फील्ड खुद ही आ जाएंगे, अपन HTML विच कुछ डिफाइन करने की लोड़ जरूरत नहीं है। अगर इतों आप इन्होंने चेक करांगे पोस्ट मैथड नाल सेंड करके, request dot method
equal to post जो भी अपना पोस्ट डाटा आएगा वो आप पास कर सकते हैं। प्रिंट होम डॉट डेटा यहाँ पर कोई वैल्यू पाके सेंड करांगे। ये अपना डेटा ये सारा जो भी ਆਪਾਂ HTML ਚੋਂ ਪਾਸ ਕੀਤਾ ਸੀ ਉਹ ਆਪਾਂ ਨੂੰ ਇੱਥੇ ਵਿਊ 'ਚ ਰਿਸੀਵ ਹੋ ਜਾਏਗਾ। ਥੈਂਕ ਯੂ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।